ਅੰਮ੍ਰਿਤਸਰ ਦੇ ਵਿੱਚ 60 ਤੋਂ ਉੱਤੇ ਵਿਅਕਤੀਆਂ ਦੇ ਮਾਰੇ ਜਾਣ ਦੀ ਖਬਰ ਆਈ ਆ, ਜਿਹੜੀ ਕਿ ਇੱਕਦਮ ਇਟ ਹੈਜ਼ ਕ੍ਰੀਏਟਡ ਐਂਡ ਫੋਕਸ ਆਫ ਅਟੈਂਸ਼ਨ ਉਹਦੇ ਤੇ ਪਹੁੰਚ ਗਿਆ। ਸਾਰੇ ਦੇਸ਼ ਦੇ ਵਿੱਚ ਸਾਰਾ ਮੀਡੀਆ, ਹਰ ਕਿਸਮ ਦੇ ਲੋਕ ਜਿਹੜੇ ਉੱਥੇ ਪਹੁੰਚ ਕੇ ਆਪਣੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਪਰੰਤੂ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦੇ ਛੋਟੇ ਹਾਦਸੇ ਤਾਂ ਰੋਜ਼ ਹੁੰਦੇ ਨੇ ਭਾਰਤ ਵਿੱਚ, ਪੰਜਾਬ 'ਚ ਹੀ ਹੁੰਦੇ ਨੇ ਬਹੁਤ। ਪੰਜਾਬ ਦੇ ਵਿੱਚ ਰੋਡ ਐਕਸੀਡੈਂਟਸ ਵਿੱਚ ਲਗਭਗ ਔਨ ਐਨ ਐਵਰੇਜ ਹਰ ਰੋਜ਼ 8 ਤੋਂ 10 ਵਿਅਕਤੀ ਮਾਰੇ ਜਾਂਦੇ ਨੇ। ਮੇਰਾ ਖਿਆਲ ਕਈ ਹਾਦਸੇ ਇਦਾਂ ਦੇ ਹੁੰਦੇ ਨੇ ਕਿ ਇੱਕ ਫੈਮਿਲੀ ਦੇ 8-8 10-10 ਪਰਿਵਾਰ ਦੇ ਮੈਂਬਰਸ ਇੱਕੋ ਝਟਕੇ 'ਚ ਜਾਂਦੇ ਨੇ। ਬਹੁਤ ਸਾਰੇ ਹਾਦਸੇ ਮਾਲਵੇ ਦੇ ਵਿੱਚ ਪਸ਼ੂਆਂ ਦੇ ਜਿਹੜੇ ਅਵਾਰਾ ਪਸ਼ੂ ਨੇ ਸੜਕਾਂ ਦੇ ਉੱਤੇ ਫਿਰਦੇ ਨੇ, ਇਕੱਲੇ ਇਹਦੇ ਕਰਕੇ ਹੋ ਜਾਂਦੇ ਨੇ। ਔਰ ਪੰਜਾਬ ਦੇ ਵਿੱਚ ਅਪਰੋਕਸੀਮੇਟਲੀ 5000 ਤੋਂ ਉੱਤੇ, ਹੁਣ ਤਾਂ ਸ਼ਾਇਦ ਫਿਗਰ ਵੱਧ ਗਈ ਹੋਊਗੀ, ਹਰ ਸਾਲ ਜਾਨਾਂ ਜਾਂਦੀਆਂ ਨੇ ਰੋਡ ਐਕਸੀਡੈਂਟਸ ਵਿੱਚ। ਤੁਸੀਂ ਦੱਸੋ ਮੈਨੂੰ, ਕਿੰਨਾ ਪੰਜਾਬ ਸਰਕਾਰ ਨੇ ਇੱਕ ਕਰੈਕਟਿਵ ਮੈਜਰਸ ਲੈਣ ਦੀ ਕੋਸ਼ਿਸ਼ ਕੀਤੀ? ਕਦੀ ਕੋਈ ਟ੍ਰੈਫਿਕ ਨੂੰ ਰੈਗੂਲੇਟ ਕਰਨ ਦੀ ਕੋਸ਼ਿਸ਼ ਕੀਤੀ ਜਿੱਦਾਂ ਵਿਦੇਸ਼ਾਂ ਦੇ ਵਿੱਚ ਹੈ? ਕੋਈ ਸਪੀਡ ਲਿਮਿਟ, ਕੋਈ ਕੰਟਰੋਲ, ਕੋਈ ਐਂਬੂਲੈਂਸਿਸ, ਕੋਈ ਉੱਥੇ ਇਮੀਡੀਏਟ ਫਰਸਟ ਏਡ ਕਿਤੇ ਹੀ ਨਹੀਂ ਹੈਗੀ। ਔਰ ਕਿਉਂਕਿ ਉਹ ਰੋਜ਼ ਆਪਾਂ ਇੰਨੇ ਆਦੀ ਹੋ ਗਏ, ਅਖਬਾਰ ਚੁੱਕਦੇ ਹਾਂ 4 ਬੰਦਿਆਂ ਦੀ ਮੌਤ ਹੋ ਗਈ ਫਲਾਣੇ ਮਲੋਟ ਦੇ ਨੇੜੇ ਰੋਡ ਐਕਸੀਡੈਂਟ, ਆਪਾਂ ਅਖਬਾਰ ਰੱਖ ਦਿੰਦੇ ਹਾਂ ਬਿਕੋਜ਼ ਇਟ ਇਜ਼ ਬਿਕਮ ਅ ਰੂਟੀਨ। ਇਹਦੇ ਵਿੱਚ ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਹਿਊਮਨ ਲਾਸ ਹੋਇਆ, ਤਾਂ ਇਟ ਹੈਜ਼ ਬਿਕਮ ਅ ਸੈਂਟਰ ਆਫ ਫੋਕਸ ਆਫ ਟੂਡੇਜ਼ ਇੰਟਾਇਰ ਡਿਸਕਸ਼ਨ। ਔਰ ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਰੇਲਵੇ ਅਥਾਰਟੀਜ਼ ਦਾ ਬਹੁਤ ਵੱਡਾ ਫੇਲੀਅਰ ਹੈ।